ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ YouTube ਚੈਨਲ ਸੁੱਖ ਐਂਡ ਜੋਤ ਭੁੱਲਰ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਆਪਣੇ ਘਰ ਵਿੱਚ ਬਣਾਉਣ ਲੱਗੇ ਹਾਂ ਅਦਰਕ ਦੀ ਰੈਸਪੀ। ਇਹਦੇ ਵਾਸਤੇ ਅਦਰਕ ਦੀ ਰੈਸਪੀ ਕੀ ਕੰਮ ਆਉਂਦੀ ਆ, ਜਿਵੇਂ ਹੁਣ ਸਰਦੀ ਦਾ ਮੌਸਮ ਸਟਾਰਟ ਹੋ ਰਿਹਾ ਗਾ। ਸਰਦੀ ਦੇ ਵਿੱਚ ਜ਼ੁਕਾਮ ਖਾਂਸੀ ਬੁਖਾਰ ਹੁੰਦਾ ਜਿਹੜਾ, ਉਹਦੇ ਵਾਸਤੇ ਇੱਕ ਤਰ੍ਹਾਂ ਦੀ ਇਹ ਦਵਾਈ ਸਮਝ ਲਓ ਵੀ ਆਪਾਂ ਬਣਾਵਾਂਗੇ। ਇਹਨੂੰ ਕਿਵੇਂ ਬਣਾਉਣਾ ਗਾ, ਕਿਸ ਤਰੀਕੇ ਨਾਲ ਬਣਾਉਣਾ, ਆ ਜਾਓ ਤੁਹਾਨੂੰ ਦੱਸਦੇ ਹਾਂ ਸਾਰਾ। ਤੁਸੀਂ ਜਿੰਨੀ ਬਣਾਉਣੀ ਚਾਹੁੰਦੇ ਹੋ ਉਨਾ ਅਦਰਕ ਲੈ ਲੈਣਾ ਗਾ। ਅਦਰਕ ਲੈ ਕੇ ਅਦਰਕ ਜਿਹੜਾ ਲੈਣਾ ਪੂਰਾ ਐ ਰਸ ਭਰਿਆ ਮੋਟੀ ਗੱਠੀ ਵਾਲਾ ਲੈਣਾ, ਨਾ ਕਿ ਬਰੀਕ ਉਹਦੇ ਵਾਲਾ। ਕਿਉਂ ਬਰੀਕ ਦੇ ਵਿੱਚ ਉਨਾ ਰਸਾ ਗੁੱਦਾ ਨਹੀਂ ਹੁੰਦਾ ਜਿਹੜਾ ਸੁੱਕੀਆਂ ਗੱਠੀਆਂ ਹੁੰਦੀਆਂ ਨੇ। ਅਤੇ ਇਸ ਤਰੀਕੇ ਨਾਲ ਪੂਰਾ ਵਧੀਆ ਉਹ ਲੈ ਲੈਣਾ। ਅਤੇ ਹੁਣ ਜਿਹੜਾ ਆਪਾਂ ਇਹ ਅਦਰਕ ਲਿਆ, ਇਹਦੀਆਂ ਜਿਹੜੀਆਂ ਗੱਠਾਂ ਨੇ ਇਹਦੇ ਵਿੱਚ ਮਿੱਟੀ ਫਸੀ ਹੁੰਦੀ ਆ। ਜਦੋਂ ਆਪਾਂ ਪਾਣੀ ਨਾਲ ਵੈਸੇ ਹੀ ਹੁਣ ਨੋਰਮਲ ਟੂਟੀ ਥੱਲੇ ਧੋ ਲੈਂਦੇ ਹਾਂ, ਨਹੀਂ ਨਿਕਲਦੀ, ਤਾਂ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਪਾਣੀ ਪਾ ਲੈਣਾ ਗਾ। ਪਾਣੀ ਪਾ ਕੇ ਵਿੱਚ ਅਦਰਕ ਰੱਖ ਲੈਣਾ। ਅਦਰਕ ਨੂੰ ਰੱਖ ਕੇ ਫਿਰ ਆਪਾਂ ਇਹ ਸਾਰਾ ਵਿੱਚ ਨਾ ਬਰੱਸ਼ ਲੈ ਲੈਣਾ, ਇੱਕ ਜਿਹੜਾ ਆਪਣਾ ਹੁੰਦਾ ਗਾ ਵੀ ਜਿਵੇਂ ਟੁੱਥ ਬਰੱਸ਼, ਉਹ ਲੈ ਕੇ ਉਹਦੀ ਮਦਦ ਦੇ ਨਾਲ ਸਾਰਾ ਵਿੱਚੋਂ ਇਹ ਸਾਫ਼ ਕਰ ਲੈਣਾ ਗਾ ਅਦਰਕ ਨੂੰ। ਗੱਠਾਂ ਦੇ ਵਿੱਚ ਜਿਹੜੀ ਮਿੱਟੀ ਮੈਲ ਫਸੀ ਹੁੰਦੀ ਆ, ਜ਼ਿਆਦਾਤਰ ਤਾਂ ਮਿੱਟੀ ਹੋਈ ਹੁੰਦੀ ਆ, ਵੀ ਕਿਰਕਰ ਇਹਦੀ ਆ ਜਿਹੜੀ ਨਿਕਲ ਜੇ ਸਾਰੀ, ਉਹ ਆਪਾਂ ਇਸ ਤਰੀਕੇ ਨਾਲ ਵਿੱਚੋਂ ਸਾਰੀ ਇਹ ਕੱਢ ਦੇਣੀ ਆ। ਪੂਰਾ ਚੰਗੀ ਤਰ੍ਹਾਂ ਵਾਸ਼ ਕਰ ਦੇਣਾ ਸਾਰੇ ਪਾਣੀ ਦੇ ਵਿੱਚ। ਅਤੇ ਜਦੋਂ ਇਹ ਸਾਰਾ ਆਪਣਾ ਵਾਸ਼ ਹੋ ਜੇ ਅਤੇ ਫਿਰ ਉਹ ਕਰ ਲੈਣਾ, ਆਪਾਂ ਇਹਨੂੰ ਬਾਹਰ ਕੱਢਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਆਹ ਪਾਣੀ ਕਿੰਨਾ ਗੰਦਾ ਹੋ ਗਿਆ। ਮੈਂ ਸਾਰੇ ਇਸ ਤਰੀਕੇ ਨਾਲ ਦੂਸਰੀਆਂ ਗੱਠੀਆਂ ਵਾਸ਼ ਕਰਤੀਆਂ ਅਤੇ ਹੁਣ ਇਹਨੂੰ ਵੀ ਕਰ ਲਿਆ। ਹੁਣ ਇਹਨੂੰ ਆਪਾਂ ਪਾਣੀ 'ਚੋਂ ਬਾਹਰ ਕੱਢ ਕੇ ਆਪਦੇ ਦੂਸਰੇ ਉਹਦੇ ਵਿੱਚ ਪਲੇਟ ਭਾਂਡੇ 'ਚ ਕਾਸੇ 'ਚ ਵੀ ਰੱਖ ਲਵਾਂਗੇ ਕੱਢ ਕੇ। ਫਿਰ ਇਹਦਾ ਪਾਣੀ ਬਿਲਕੁਲ ਸੋਖਤਾ ਕਰਨਾ ਚਾਹੀਦੀ। ਤੁਸੀਂ 5-10 ਮਿੰਟ ਧੁੱਪੇ ਰੱਖ ਦਿਓ, ਅਤੇ ਜਾਂ ਕੱਪੜੇ ਨਾਲ ਪੂਰਾ ਚੰਗੀ ਤਰ੍ਹਾਂ ਟਿਸ਼ੂ ਨਾਲ ਐਂ ਪੂੰਝ ਕੇ ਕਿਸੇ ਵੀ ਕੱਪੜੇ ਨਾਲ, ਅਤੇ ਜਦੋਂ ਇਹ ਪ੍ਰੋਪਰ ਐਂ ਸਾਰਾ ਸੁੱਕ ਜੇ ਅਦਰਕ ਜਾਂ ਪਾਣੀ ਨਾਲ ਜਾਂ ਕੱਪੜੇ ਨਾਲ ਪੂੰਝ ਕੇ, ਫਿਰ ਆਪਾਂ ਗੈਸ ਨੂੰ ਔਨ ਕਰਨਾ ਗਾ। ਗੈਸ ਔਨ ਕਰਕੇ ਉਹਦੇ ਉੱਪਰ ਇਹ ਕਿਸੇ ਵੀ ਜਾਲੀ ਵਾਲੀ, ਜਿਵੇਂ ਮੇਰੇ ਕੋਲ ਇਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਵੀਡੀਓ ਦੇ ਵਿੱਚ ਆ, ਜਾਂ ਇਸ ਤਰੀਕੇ ਦੀ ਹੋਵੇ, ਅਤੇ ਇਹਦੇ ਉੱਪਰ ਤੁਸੀਂ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਉਣਾ ਗਾ। ਗੈਸ ਦਾ ਫਲੇਮ ਆ ਜਿਹੜਾ ਫੁੱਲ ਹੀ ਰੱਖ ਕੇ ਤਕਰੀਬਨ ਹੋ ਜੂ ਇਹ, ਅਤੇ ਵਾਰ-ਵਾਰ ਉਲਟਾਉਂਦੇ ਰਹਿਣਾ ਗਾ। ਜਦੋਂ ਇਹ ਪ੍ਰੋਪਰ ਤਰੀਕੇ ਨਾਲ ਐਂ ਆਪਣਾ ਲੱਗੇ ਵੀ ਹਾਂ ਸਾਰਾ ਸੇਕਿਆ ਗਿਆ, ਪੂਰਾ ਇਹ ਬਲੈਕ ਹੋ ਜੂ ਸਾਰਾ, ਇਹ ਅਦਰਕ ਪੱਕ ਜੂ ਆਪਣਾ ਚੰਗੇ ਤਰੀਕੇ ਨਾਲ। ਅਤੇ ਇਹਦੇ ਫਾਇਦੇ ਬਹੁਤ ਜ਼ਿਆਦਾ ਹੁੰਦੇ ਆ। ਇਹਨੂੰ ਚਾਹੇ ਦੀ ਵੱਡੇ ਛੋਟੇ ਬੱਚੇ ਬਜ਼ੁਰਗ ਕਿਸੇ ਮਰਜ਼ੀ ਨੂੰ ਦੇ ਦਿਓ ਇਹ ਬਣਾ ਕੇ। ਬਹੁਤ ਵਧੀਆ ਚੀਜ਼ ਆ। ਬੱਚੇ ਵਾਰ-ਵਾਰ ਮੰਗਣਗੇ ਵੀ ਮੰਮਾ ਅਸੀਂ ਇਹ ਖਾਣਾ, ਹੋਰ ਖਾਣੀ ਆ ਦਵਾਈ। ਅਤੇ ਨਾਲੇ ਬਹੁਤ ਹੀ ਟੇਸਟੀ ਬਣੂ, ਕੋਈ ਕੜਵੀ ਨਹੀਂ ਬਣਦੀ। ਹੁਣ ਆਪਾਂ ਇੱਕ ਪਾਣੀ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਧਰ ਲੈਣਾ ਗਾ। ਠੰਡੇ ਹੋਣ 'ਤੇ ਪਾ ਕੇ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਸਾਰੇ ਨੂੰ ਸਾਫ਼ ਕਰ ਲੈਣਾ। ਜਿਹੜਾ ਇਹਦਾ ਛਿਲਕਾ ਗਾ ਉੱਤੇ ਜਾਂ ਬਲੈਕ ਹੋਇਆ ਗਾ, ਉਹ ਸਾਰਾ ਵਿੱਚੋਂ ਸਾਫ਼ ਕਰਕੇ ਚੰਗੀ ਤਰ੍ਹਾਂ, ਜਿਹੜਾ ਨੀਚੇ ਗੁੱਦਾ ਹੁੰਦਾ ਆਪਣਾ, ਆਪਾਂ ਸਬਜ਼ੀ 'ਚ ਪਾਉਣ ਵੇਲੇ ਦੇਖਦੇ ਹੀ ਹਾਂ, ਉੱਤੋਂ ਫੋਲਕ ਜਿਵੇਂ ਛਿੱਲ ਦਿੰਦੇ ਹਾਂ। ਫੋਲਕ ਪਹਿਲਾਂ ਛਿੱਲ ਕੇ ਨਹੀਂ ਉਹ ਕਰਨਾ, ਫਿਰ ਆਪਣਾ ਅਦਰਕ ਸੜੂਗਾ, ਨੀਚੋਂ ਬਲੈਕ ਉਹ ਹੋਊਗਾ, ਅਤੇ ਇਸ ਤਰੀਕੇ ਨਾਲ ਇਹ ਹੌਲੀ ਪੱਕ ਜਾਂਦਾ। ਫਿਰ ਹੁਣ ਇਹਨੂੰ ਇਸ ਤਰੀਕੇ ਨਾਲ ਆਪਾਂ ਸਾਰੇ ਨੂੰ ਸਾਫ਼ ਕਰਕੇ ਵਿੱਚੋਂ ਕੱਢ ਲੈਣਾ ਗਾ। ਤੁਸੀਂ ਦੇਖ ਸਕਦੇ ਹੋ ਆਪਣੇ ਜਿਵੇਂ ਇਹ ਛਿਲਕੇ ਆ, ਕਿੰਨਾ ਬਲੈਕ ਪਾਣੀ ਹੋ ਗਿਆ। ਜਦੋਂ ਆਪਣਾ ਇਹ ਸਾਰਾ ਛਿਲਕਾ ਵਿੱਚੋਂ ਨਿਕਲ ਚੁੱਕੇ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਅਦਰਕ ਸਾਫ਼ ਹੋ ਗਿਆ, ਅਤੇ ਪਾਣੀ ਦੀ ਗੰਦਗੀ ਦੇ ਸਾਰਾ ਉੱਧਰ ਕੱਢਤੀ। ਫਿਰ ਇਹਨੂੰ ਬਰੀਕ ਟੁਕੜਿਆਂ 'ਚ ਕੱਟਣਾ। ਇੱਦੋਂ ਵੱਧ ਮੋਟੇ ਨਹੀਂ ਕੱਟਣੇ, ਬਰੀਕ ਚਾਹੇ ਦੀ ਜ਼ਿਆਦਾ ਕੱਟ ਲਓ, ਇੱਦੋਂ ਵੀ ਜੇ ਤੁਸੀਂ ਕੱਟ ਸਕਦੇ ਹੋ। ਸਾਰਿਆਂ ਨੂੰ ਚੰਗੇ ਆਪਾਂ ਛੋਟੇ ਟੁਕੜੇ ਪੀਸ ਇਹ ਕਰ ਲੈਣੇ ਆ ਵੀ ਪ੍ਰੋਪਰ ਤਰੀਕੇ ਨਾਲ ਇਹ ਆਪਣਾ ਹੋ ਜੇ। ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਵਾਂਗੇ। ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਨੂੰ ਗ੍ਰਾਈਂਡ ਕਰ ਲਵਾਂਗੇ, ਵੀ ਇੱਕ ਪੇਸਟ ਬਣ ਜੇ ਪੂਰਾ ਪ੍ਰੋਪਰ ਐਨ, ਜਿਵੇਂ ਆਪਣਾ ਮੁਲਾਇਮ ਪੇਸਟ ਕਹਿ ਦਈਏ ਪੂਰਾ। ਕੋਈ ਧਾਗੇ ਅਦਰਕ ਸੱਚ ਇੱਕ ਤੁਹਾਨੂੰ ਇੱਕ ਹੋਰ ਦੱਸਣੀ ਆ ਗੱਲ, ਅਦਰਕ ਆ ਜਿਹੜਾ ਜ਼ਿਆਦਾ ਧਾਗਿਆਂ ਜਿਹਾ ਵਾਲਾ ਨਹੀਂ ਲੈਣਾ, ਢਾਈਆਂ ਜਿਹੀਆਂ ਵਾਲਾ, ਅਤੇ ਪੂਰਾ ਮੁਲਾਇਮ ਜਿਹਾ ਅਦਰਕ ਮੋਟੀ ਗੱਠੀ ਵਾਲਾ ਦੇਖ ਕੇ ਲੈਣਾ। ਅਤੇ ਇਸ ਤਰੀਕੇ ਨਾਲ ਆਪਾਂ ਸਾਰੇ ਅਦਰਕ ਨੂੰ ਪੀਸ ਲਿਆ, ਅਤੇ ਪੀਸ ਕੇ ਬਾਹਰ ਰੱਖ ਲੈਣਾ। ਇੱਧਰ ਆਪਾਂ ਇੱਕ ਗੁੜ ਲੈਣਾ ਇਹਦੇ ਵਿੱਚ ਪਾਉਣ ਨੂੰ। ਗੁੜ ਲੈ ਕੇ ਇਹਨੂੰ ਚਾਹੇ ਦੀ ਤੁਸੀਂ ਕਿਸੇ ਕੱਪੜੇ ਦੀ ਮਦਦ ਨਾਲ ਕਿਸੇ ਚੀਜ਼ ਨਾਲ ਭੰਨ ਲਓ, ਚਾਹੇ ਦੀ ਤੁਸੀਂ ਇਹਨੂੰ ਜਿਵੇਂ ਮੈਂ ਇਹ ਕੱਦੂਕਸ ਜੇ ਨਾਲ ਮੋਟੇ ਪਾਸੇ ਜੇ ਨਾਲ ਸਲਾਦ ਵਾਲਾ ਹੁੰਦਾ ਜਿਹੜਾ, ਅਤੇ ਉਹਦੇ ਨਾਲ ਐਂ ਉਹ ਕਰਤਾ ਵਿੱਚੋਂ
ਕੱਦੂਕਾਸ ਜਿਹਾ ਕਰਤਾ ਸਲਾਦ ਕੱਟਣ ਵਾਂਗੂ। ਚਾਹੇ ਦੀ ਤੁਸੀਂ ਇਹਨੂੰ ਬਰੀਕ ਬਰੀਕ ਪਾ ਲਓ, ਚਾਹੇ ਦੀ ਤੁਸੀਂ ਬਰੀਕ ਪਾਊਡਰ ਲੈ ਲਓ ਜਿਵੇਂ ਸ਼ੱਕਰ ਦਾ ਹੁੰਦਾ। ਖੰਡ ਨਹੀਂ ਲੈਣੀ ਹੈਗੀ, ਲੈਣਾ ਗੁੜ ਹੀ ਆਪਾਂ ਨੇ। ਇਹਨੂੰ ਲੈ ਕੇ ਸਾਰੇ ਨੂੰ ਚੰਗੇ ਤਰੀਕੇ ਨਾਲ ਸਾਰਾ ਪ੍ਰੋਪਰ ਉਹ ਮੁਲਾਇਮ ਵਿੱਚੋਂ ਉਹ ਹੋ ਜੇ। ਚਾਹੇ ਦੀ ਇਹਨੂੰ ਕੱਪੜੇ 'ਚ ਪਾ ਕੇ ਭੰਨ ਲਈਏ ਤਾਂ ਵੀ ਇਹ ਆਪਣਾ ਵਧੀਆ ਸੈੱਟ ਹੋ ਜਾਂਦਾ। ਹੁਣ ਆਪਣਾ ਇਹ ਤਿਆਰ ਆ। ਹੁਣ ਆਪਣਾ ਇਹ ਬਿਲਕੁਲ ਤਿਆਰ ਹੋ ਚੁੱਕਾ ਹੈਗਾ। ਪੂਰੇ ਵਧੀਆ ਪਤਲੀਆਂ ਸਲਾਈਸਾਂ ਜੀਆਂ ਬਣ ਗਈਆਂ। ਅਤੇ ਹੁਣ ਆਪਾਂ ਇੱਕ ਫਰਾਈ ਪੈਨ ਲੈ ਕੇ ਉਹਦੇ ਵਿੱਚ ਦੇਸੀ ਘੀ ਦਾ ਚਮਚਾ ਪਾ ਲੈਣਾ ਗਾ। ਜਦੋਂ ਘੀ ਗਰਮ ਹੋ ਜੇ ਫਿਰ ਜਿਹੜਾ ਆਪਾਂ ਅਦਰਕ ਦਾ ਪੇਸਟ ਬਣਾਇਆ ਸੀ ਉਹ ਪੇਸਟ ਨੂੰ ਆਪਾਂ ਇਹਦੇ ਵਿੱਚ ਪਾ ਦੇਣਾ। ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਲੋ ਰੱਖਣਾ ਗਾ। ਅਤੇ ਅਦਰਕ ਨੂੰ ਇਹਨੂੰ 8 ਤੋਂ 10 ਮਿੰਟ ਤੱਕ ਇਹਦੇ ਉੱਪਰ ਪਕਾਵਾਂਗੇ ਆਪਾਂ, ਵੀ ਜਿਹੜਾ ਇਹਦੀ ਕੜਵਾਹਟ ਆ ਕੱਚਾਪਣ ਜਾਂ ਉਹ ਹੋਰ ਨਿਕਲ ਜੇ। ਅਤੇ ਹੁਣ ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਪੂਰਾ ਹਿਲਾ ਕੇ ਨਾਲ ਦੀ ਨਾਲ ਹਿਲਾਉਣਾ, ਨਾ ਕਿ ਇਹ ਥੱਲੇ ਲੱਗ ਜੇ ਆਪਣਾ। ਅਤੇ 8 ਤੋਂ 10 ਮਿੰਟ ਬਿਲਕੁਲ ਲੋ ਸੇਕ ਦੇ ਉੱਤੇ ਇਹਨੂੰ ਪਕਾ ਲੈਣਾ। ਜਦੋਂ ਆਪਣਾ ਇਹ 8 ਤੋਂ 10 ਮਿੰਟ ਹੋ ਚੁੱਕੇ ਨੇ, ਜਿਵੇਂ ਹੁਣ ਮੈਨੂੰ ਬਣਾਉਂਦੀ ਨੂੰ, ਹੁਣ ਆਪਾਂ ਇਹਦੇ ਵਿੱਚ ਜਿਹੜਾ ਗੁੜ ਸੀ ਉਹ ਪਾ ਲੈਣਾ। ਸਾਰਾ ਗੁੜ ਪਾ ਕੇ ਇਹਨੂੰ ਹਿਲਾਵਾਂਗੇ। ਹਿਲਾ ਕੇ ਇਹਦੀ ਪਤ ਜੀ ਆ ਜਿਹੜਾ ਇਹ ਗੁੜ ਆ ਸਾਰਾ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ। ਅਤੇ ਹੁਣ ਆਪਾਂ ਇਹਨੂੰ ਫੇਰ ਪਕਾਵਾਂਗੇ ਕੁਛ ਕੁ ਮਿੰਟ ਲਈ। ਅਤੇ ਜਦੋਂ ਇਹ ਆਪਣੇ ਇਸ ਤਰੀਕੇ ਦਾ ਬਣ ਜੇ ਸਾਰਾ, ਤੁਸੀਂ ਦੇਖ ਸਕਦੇ ਹੋ। ਅਤੇ ਇਹਨੂੰ ਆਪਾਂ ਪਕਾਉਣਾ ਵੀ ਪੂਰਾ ਐਨ ਸਖਤ ਕਰਨਾ ਹੁਣ ਤਾਂ ਬਣਾਉਣ ਵਾਸਤੇ। ਅਤੇ ਆਪਾਂ ਇਸੇ ਤਰੀਕੇ ਨਾਲ ਇਹਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜੇ ਮੇਰੀ ਵੀਡੀਓ ਤੁਹਾਨੂੰ ਇਹ ਪਸੰਦ ਆਈ ਤਾਂ ਮੈਨੂੰ ਲਾਈਕ ਜ਼ਰੂਰ ਕਰ ਦਿਓ, ਨਾਲ ਦਿੱਤਾ ਹੁੰਦਾ ਬਟਨ, ਤਾਂ ਜੋ ਮੈਨੂੰ ਇਹ ਪਤਾ ਲੱਗ ਸਕੇ ਕਿ ਮੇਰੀਆਂ ਵੀਡੀਓ ਅੱਛੀ ਬਣਦੀ ਆ ਅਤੇ ਤੁਹਾਨੂੰ ਵਧੀਆ ਲੱਗਦੀ ਆ ਇਹ ਵੀਡੀਓ ਮੇਰੀ, ਵੀ ਵਧੀਆ ਤਰੀਕੇ ਨਾਲ ਬਣੀ ਹੋਈ ਆ, ਮੈਨੂੰ ਉਹਦਾ ਪਤਾ ਲੱਗ ਜੂਗਾ। ਹੁਣ ਆਪਾਂ ਇਹਦੇ ਵਿੱਚ ਇੱਕ ਟੇਸਟ ਚੇਂਜ ਕਰਨ ਵਾਸਤੇ ਪਾਵਾਂਗੇ ਇਲਾਇਚੀ ਪਾਊਡਰ। ਛੋਟੀ ਇਲਾਇਚੀ ਦਾ ਪਾਊਡਰ ਪੀਸ ਕੇ ਥੋੜ੍ਹਾ ਜਿਹਾ ਚੁਟਕੀ ਕੁ ਉਹ ਪਾ ਦੇਣਾ ਗਾ। ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰੇ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਗਾ, ਅਤੇ ਜੀਰਾ ਪਾਊਡਰ ਅਤੇ ਉਹ ਪਾ ਲਿਆ। ਅਤੇ ਥੋੜ੍ਹਾ ਜਿਹਾ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਕਾਲਾ ਨਮਕ। ਚਿੱਟਾ ਨਮਕ ਨਹੀਂ ਪਾਉਣਾ, ਕਾਲਾ ਪਾਉਣਾ ਗਾ। ਥੋੜ੍ਹੀ ਜਿਹੀ ਪਾ ਲਵਾਂਗੇ ਹਲਦੀ, ਚੁਟਕੀ ਪਰ। ਇਹ ਸਾਰੀਆਂ ਚੀਜ਼ਾਂ ਆਪਣੇ ਵਾਸਤੇ ਫਾਇਦੇਮੰਦ ਹੁੰਦੀਆਂ ਨੇ ਸਿਆਲ 'ਚ। ਜੇ ਤੁਸੀਂ ਅਜਵਾਇਣ ਪਾ ਕੇ ਵੀ ਵਿੱਚ ਖਾ ਸਕਦੇ ਹੋ ਤਾਂ ਅਜਵਾਇਣ ਵੀ ਪਾ ਸਕਦੇ ਹੋ। ਮੈਂ ਪਾਈ ਨਹੀਂ, ਵੀ ਬੱਚੇ ਕੜਵਾਹਟ ਮੰਨਣਗੇ, ਕਿਉਂ ਅਦਰਕ ਵੀ ਕੜਵਾਹਟ 'ਚ ਆ। ਅਦਰਕ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਸਕਦੇ ਹਾਂ। ਆਪਾਂ ਤਿਲ ਵੀ ਪਾਵਾਂਗੇ ਇਹਦੇ ਵਿੱਚ। ਅਤੇ ਸਾਰਾ ਇਸ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਹਿਣਾ ਪੂਰਾ। ਜਦੋਂ ਇਹ ਸਖਤ ਹੋ ਜੂ, ਵੀ ਐਨ ਇੱਕ ਪੂਰਾ ਆਪਣਾ ਇਕੱਠਾ, ਜਿਵੇਂ ਆਟਾ ਗੁੰਨਣ ਵਾਂਗੂ ਲਾ ਲਓ, ਵੀ ਉਸ ਤਰੀਕੇ ਨਾਲ ਇਹ ਬਣ ਜੇ। ਬਸ ਗੈਸ ਦਾ ਫਲੇਮ ਬਿਲਕੁਲ ਲੋ ਰੱਖਾਂਗੇ। ਲੋ ਰੱਖ ਕੇ ਇਸ ਤਰੀਕੇ ਨਾਲ ਇਹ ਆਪਣਾ ਬਣਾਉਣਾ ਗਾ ਆਪਾਂ ਨੇ। ਹੁਣ ਦੇਖ ਸਕਦੇ ਹੋ ਤੁਸੀਂ ਪੂਰਾ ਸਖਤ ਹੋ ਗਿਆ। ਮੈਂ ਇਹਦੇ ਵਿੱਚ ਤਿਲ ਵੀ ਪਾਤੇ ਸੀ, ਉਹ ਕਲਿੱਪ ਵਿੱਚ ਥੋੜ੍ਹਾ ਜਿਹਾ ਰਹਿ ਗਿਆ ਐਡ ਕਰਨ ਤੋਂ। ਅਤੇ ਬਸ ਚੁਟਕੀ ਕੁ ਵਾਈਟ ਤਿਲ ਹੁੰਦੇ ਆ ਜਿਹੜੇ ਚਿੱਟੇ, ਉਹ ਪਾ ਲੈਣੇ ਆ ਜੇ ਤੁਸੀਂ ਚਾਹੁੰਦੇ ਹੋ ਪਾਉਣੇ। ਅਤੇ ਪਾ ਕੇ ਇਹਨੂੰ ਇਸ ਤਰੀਕੇ ਨਾਲ ਪੂਰਾ ਐਨ ਇਕੱਠਾ ਕਰ ਲੈਣਾ। ਅਤੇ ਹੁਣ ਆਪਣਾ ਇਹ ਬਣ ਕੇ ਬਿਲਕੁਲ ਤਿਆਰ ਆ। ਹੁਣ ਗੈਸ ਦਾ ਫਲੇਮ ਬੰਦ ਕਰਕੇ ਇਹਨੂੰ ਆਪਾਂ ਹੇਠਾਂ ਉਤਾਰ ਲਵਾਂਗੇ, ਵੀ ਇਹ ਠੰਡਾ ਹੋ ਜੇ। ਕਿਸੇ ਭਾਂਡੇ ਦੇ ਵਿੱਚ, ਪਲੇਟ 'ਚ ਆਪਾਂ ਕੱਢ ਕੇ ਰੱਖ ਲੈਣਾ। ਜਦੋਂ ਇਹ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਬਣਾਉਣਾ ਗਾ ਖਾਣ ਦੇ ਲਈ। ਹੁਣ ਦੇਖ ਸਕਦੇ ਹੋ ਤੁਸੀਂ ਆਪਣਾ ਬਿਲਕੁਲ ਠੰਡਾ ਹੋ ਗਿਆ 10 ਮਿੰਟ 15 ਬਾਅਦ। ਅਤੇ ਹੁਣ ਮੈਂ ਹੱਥਾਂ ਦੇ ਉੱਪਰ ਥੋੜ੍ਹਾ ਜਿਹਾ ਆਇਲ ਲਾ ਕੇ, ਦੇਸੀ ਘੀ ਗਰਮ ਕੋਈ ਵੀ ਚੀਜ਼ ਲਾ ਲਓ, ਅਤੇ ਛੋਟੀਆਂ ਛੋਟੀਆਂ ਬੋਲ ਜੀਆਂ ਬਣਾ ਲੈਣੀਆਂ ਨੇ, ਵੀ ਜਿੰਨੀ ਕੁ ਬੱਚੇ ਨੂੰ ਆਪਾਂ ਇਹ ਦੇਣੀ ਆ ਖਾਣ ਨੂੰ। ਚਾਹੇ ਦੀ ਬੱਚਾ ਗਾ, ਚਾਹੇ ਦੀ ਸਿਆਣਾ, ਕੋਈ ਵੀ ਆ। ਇਹਨੂੰ ਫਿਰ ਆਪਾਂ ਚਾਹੇ ਦੀ ਤੁਸੀਂ ਖੰਡ ਆ ਮੇਰੇ ਕੋਲੇ ਤਾਂ ਇਸ ਟਾਈਮ ਖੰਡ ਦੇ ਵਿੱਚ ਲਾ ਕੇ ਰੱਖ ਲਿਆ, ਵੀ ਨਾਲ ਥੋੜ੍ਹਾ ਜਿਹਾ ਮਠਿਆਸ ਖੰਡ ਦਾ ਬਣ ਜੂ ਬੱਚੇ ਨੂੰ ਖਾਣ ਨੂੰ, ਲੱਗੇ ਵੀ ਇੱਕ ਖਾਣ ਵਾਲੀ। ਬੱਚੇ ਨੂੰ ਤਾਂ ਇਹੀ ਕਹਿ ਕੇ ਦੇ ਸਕਦੇ ਉਹਨੂੰ, ਬਿਲਕੁਲ ਚਾਹੇ ਦੀ ਨਾ ਵੀ ਦਸੀਏ ਆਪਾਂ ਵੀ ਇਹ ਅਦਰਕ ਦਾ ਬਣਾਇਆ ਹੋਇਆ, ਵੀ ਚੂਰਨ ਦੀ ਗੋਲੀ ਆ, ਦਵਾਈਆਂ ਜਿਵੇਂ ਆਪਾਂ ਬਾਜ਼ਾਰ 'ਚੋਂ ਬੱਚੇ ਖਾਣ ਨੂੰ ਚੂਰਨ ਲੈਂਦੇ ਆ, ਵੀ ਉਸ ਤਰੀਕੇ ਨਾਲ ਇਹ ਬਣਾ ਕੇ ਰੱਖ ਦਿੰਦਾ। ਚਾਹੇ ਦੀ ਤੁਸੀਂ ਖੋਪੇ ਦਾ ਬਰਾਦਾ ਹੈਗਾ ਘਰ ਵਿੱਚ ਤਾਂ ਉਹ ਇਹਦੇ ਉੱਪਰ ਖੋਪੇ ਦਾ ਬਰਾਦਾ ਲਾ ਲਓ ਸਾਰਾ। ਇਸੇ ਤਰੀਕੇ ਨਾਲ ਖੰਡ ਵਾਂਗੂ ਖੋਪੇ ਦਾ ਬਰਾਦਾ ਪਲੇਟ 'ਚ ਪਾ ਕੇ ਮੈਂ ਸਾਰੀਆਂ ਬੋਲ ਬਣਾ ਲਈਆਂ। ਬਣਾ ਕੇ ਇਸ ਤਰੀਕੇ ਨਾਲ ਸਾਰੀਆਂ ਨੂੰ ਖੰਡ ਲਾ ਲੈਣੀ ਆ, ਲਾ ਕੇ ਅਤੇ ਰੱਖ ਲੈਣੀਆਂ ਨੇ ਆਪਾਂ ਨੇ। ਅਤੇ ਤੁਸੀਂ ਜਿੰਨਾ ਟਾਈਮ ਮਰਜ਼ੀ ਇਹਨੂੰ ਰੱਖੀ ਰੱਖੋ, ਵੱਧ ਬਣਾ ਲਓ, ਘੱਟ ਬਣਾ ਲਓ, ਇਹ ਬਿਲਕੁਲ ਖ਼ਰਾਬ ਹੋਣ ਵਾਲੀ ਚੀਜ਼ ਨਹੀਂ। ਲਓ ਆਪਣੀ ਇਹ ਬਣ ਕੇ ਬਿਲਕੁਲ ਹੁਣ ਤਿਆਰ ਨੇ।
ਤੁਹਾਨੂੰ ਇਹ ਸਾਡੀ ਰੈਸਪੀ ਕਿੱਦਾਂ ਦੀ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ। ਮੈਨੂੰ ਉਸ ਤੋਂ ਹੀ ਪਤਾ ਲੱਗੂਗਾ ਵੀ ਹਾਂ ਮੇਰੀ ਵੀਡੀਓ ਬਹੁਤ ਅੱਛੀ ਬਣੀ ਹੋਈ ਆ, ਬਹੁਤ ਵਧੀਆ ਬਣੀ ਹੋਈ ਆ। ਅਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਆਪਣੇ ਘਰ ਵਿੱਚ। ਬੱਚਿਆਂ ਨੂੰ ਕੋਈ ਵੀ ਸਰਦੀ ਜ਼ੁਕਾਮ, ਤੁਸੀਂ ਵੈਸੇ ਵੀ ਨਹੀਂ ਵੀ ਸਰਦੀ ਲੱਗੀ ਹੈਗੀ, ਜ਼ੁਕਾਮ ਖੰਘ ਖਾਂਸੀ ਕੁਛ ਨਹੀਂ ਹੈਗਾ, ਤਾਂ ਵੀ ਤੁਸੀਂ ਇਹ ਬੱਚੇ ਨੂੰ ਮਤਲਬ 15 ਕੁ ਦਿਨਾਂ ਤੋਂ ਚਾਹੇ ਦੀ ਪੂਰੀ ਠੰਡ ਦੇ ਵਿੱਚ ਇੱਕ ਗੋਲਾ ਜਿਹਾ ਜਿਵੇਂ ਆਪਾਂ ਬੋਲ ਜੀ ਬਣਾਈਏ ਦੇ ਸਕਦੇ ਹੋ, ਤਾਂ ਜੋ ਬੱਚਿਆਂ ਨੂੰ ਸਰਦੀ ਤੋਂ ਬਚ ਕੇ ਰਹਿਣ। ਅਤੇ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਕਿਸੇ ਵੀ ਬਰਤਮਾਨ ਦੇ ਵਿੱਚ ਪਾ ਕੇ ਰੱਖ ਦਿਓ ਆਪਾਂ, ਅਤੇ ਸਟੋਰ ਕਰਿਆ ਜਾਂਦਾ ਗਾ, ਅਤੇ ਜਦੋਂ ਮਰਜ਼ੀ ਆਪਾਂ ਇਹ ਖਾ ਸਕਦੇ ਹਾਂ। ਤੁਹਾਨੂੰ ਇਹ ਮੇਰੀ ਰੈਸਪੀ ਕਿੱਦਾਂ ਲੱਗੀ ਆ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਅਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਅਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ, ਅਤੇ ਅੱਗੇ ਸਾਰਿਆਂ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਅਤੇ ਤੁਹਾਡਾ ਸਾਰੀਆਂ ਵੀਡੀਓ ਨੂੰ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।